बहुत रात गई तक बिक्रम नूं नींद नहीं आई। मैं इत्थे किस लई आ गया, उह जिवें अपने आप नूं पुछ रहा सी। मां, मैं वापस जाना चाहुंदा, उहने जिवें अपनी मर चुकी मां नूं आख्या। रात भर उहनूं अजीब अजीब सुपने आउंदे रहे। सुपने 'च इक थां उह राह भुल गया सी, रस्ता पुछण दी थां उह किसे नूं पुछ रहा सी मैं कित्थे जाणा, ते फिर जिवें उह अपने ही सवाल उत्ते घबरा गया सी। फिर सुपने विच ही जिवें उह लंडन वाले अपने घर है, किधरों बहुत पानी दौड़ आया सी ते उहनां दा घर डुबदा जा रहा सी, ते उह घबरा के उठ बैठा सी। बारी विचों बाहर झाकिया, खिड़ी हुई चाननी रात सी। घड़ी देखी, रात दे 2 बजे सन। सामने बाग विच उहनूं कोई परछावां जिहा फिरदा दिसिया। उह ध्यान नाल देखदा रहा, नेड़े आउण ते उहने देखिया उहदा दादा पाठ करदा तुरिया फिर रहा सी। की रब किधरे है, बिक्रम नूं पता नहीं क्यों ख्याल आया। फिर उहने कमरे दी बत्ती जगा लई, कमरे तों बाहर आ के पौड़ियां उतर के बाग विच आ गया। बड़े पापा पाठ कर रहे सन। तू सुता नहीं? उहदी गल दा जवाब देण दी थां सरदार ने बिक्रम नूं पुछिया। जाग खुल गई सी। बिक्रम ने हौली हौली सरदार दे नाल तुरदियां दस्या, मैं बड़े पापा चलिया जावांगा, उहने रुक रुक के आख्या। सरदार ने कोई उत्तर नहीं दिता। फिर कुछ पल रुक के उहने आख्या, बिक्रम। हाँ बड़े पापा। बिक्रम, इत्थे पंजाब दे हालात ठीक नहीं, जिहनूं मर्जी टैररिस्ट आ के फड़ लिया जांदा है ते फिर झूठे एनकाउंटर दिखा के गोली मार दित्ती जांदी है। तू इत्थे रहेगा, मैनूं बहुत फिक्र रहेगा। पर यह सब क्यों है बड़े पापा? अपने मुल्क विच अपनी सरकार अपने लोगों नाल तां कदे इउं करदी नहीं हुंदी। सब झगड़ियां दी जड़ पाकिस्तान दा बन जाणा है। हुण हिंदू लोग समझदे है कि हिंदुस्तान सिर्फ उहनां दा है। बड़े पापा ने दस्सिया, कि सिख सचमुच खालिस्तान बनाउणा चाहुंदे ने, उहनां नूं इस पासे धकेलिया जा रहा है। यह सब किन्ना कु चिर इस तरह चलेगा? सेंटर दी सरकार चाहे तां इह मसला इक्को दिन 'च हल हो सकदा है। इस तरह किवें? देखो रब की करदा है। तूं इंज कर, BA उत्थे लंडन ही कर लै, उदों तक शायद कोई राह निकल आवे ते हालात बदल जाण, फिर अगे तैनूं चंडीगढ़ यूनिवर्सिटी 'च दाखिल करवा देंगे। मैं उत्थे ठीक हाँ इंग्लैंड विच, बिक्रम ने जिवें रोण हाका हो के आख्या। इउं करांगे, चंडीगढ़ एक कोठी लै लांगे, तेरी ग्रैंड मदर तेरे कोल रह पाएगी। सिमी दी मम्मी माइंड करदी है कि तुसी किसी नूं दसो कि मैं तुहाडा ग्रैंड सन हाँ। उहदा इउं सोचना सुभाविक है, नैचुरल है, वो एक औरत है। इत्थे रह के आई डोंट वॉन्ट टू हर्ट हर, बिक्रम ने जदों आख्या उहदा दादा चुप जिहा कर गया। फिर किन्ना चिर कोई ना बोलिया। जेल दे घड़ियाल ने 3 बजाई। अच्छा बिक्रम, तू सौ जा के सोचांगा की करना है, सरदार ने जदों आख्या। बिक्रम वापस अपने कमरे 'च आ गया, आ के लाइट बुझा के अपने बैड उत्ते लम्मा पै गया ते दिन चढ़न नूं उडीकण लग्गिया। पिया पिया उहनूं पता नहीं कदों नींद आ गई, जागिया तां काफ़ी दिन चढ़िया होया सी। नौकर पता नहीं कदों दा चाह रख गया सी जो पई पई ठंडी हो गई सी। उह उठिया, तैयार होया। बड़े पापा, मैं बिल्लू वल चलिया, बिक्रम ने अखबार पढ़ रहे जदों अपने दादे नूं आख्या ਤਾਂ ਅਖਬਾਰ ਪਰਾਂ ਕਰਕੇ ਉਸ ਵੱਲ ਝਾਕਿਆ ਅਤੇ ਬੋਲਿਆ, ਸੁਬਾ ਹੀ? ਹਾਂ। ਬ੍ਰੈਕਫਾਸਟ ਕਰਕੇ ਜਾਈ, ਕੋਲ ਬੈਠੀ ਗੁਟਕੇ ਤੋਂ ਪਾਠ ਕਰਦੀ ਕਰਦੀ ਉਹਦੀ ਦਾਦੀ ਬੋਲੀ, ਬ੍ਰੈਕਫਾਸਟ ਦੀ ਭੁੱਖ ਨਹੀਂ, ਜੇ ਲੱਗੀ ਉਹਨਾਂ ਦੇ ਘਰ ਲੈ ਲਵਾਂਗਾ। ਭੁੱਖ ਕਿਉਂ ਨਹੀਂ? ਲੈ ਕੇ ਜਾਈ, ਨਹੀਂ ਤਾਂ ਦੁੱਧ ਪੀ ਕੇ ਜਾ, ਦਾਦੀ ਉੱਠ ਕੇ ਰਸੋਈ ਵੱਲ ਨੂੰ ਜਾਂਦੀ ਬੋਲੀ। ਬਿਕਰਮ ਰੁੱਕ ਗਿਆ, ਉੱਥੇ ਕੁਰਸੀ 'ਤੇ ਬੈਠ ਗਿਆ। ਬਿਕਰਮ, ਸਵੇਰੇ ਸਵੇਰੇ ਕਿੱਧਰ ਨੂੰ ਤਿਆਰ ਹੋ ਗਿਆ? ਅੱਜ ਤਾਂ ਆਪਾਂ ਬੇਜੀ ਦੇ ਨਾਲ ਗੁਰਦੁਆਰੇ ਚੱਲਾਂਗੇ। ਹਰ ਪੂਰਨਮਾਸ਼ੀ ਨੂੰ ਉਹ ਗੁਰਦੁਆਰੇ ਜਾਂਦੇ ਨੇ, ਉੱਥੇ ਜਾ ਕੇ ਕੋਈ ਵਿਸ਼ ਲੈ ਕੇ ਜੇ ਬੰਦਾ ਪ੍ਰੇਅਰ ਕਰੇ, ਸੰਸੀਅਰਲੀ ਪ੍ਰੇਅਰ ਕਰੇ ਤਾਂ ਆਖਦੇ ਨੇ ਪੂਰੀ ਹੋ ਜਾਂਦੀ ਹੈ। ਆਪਾਂ ਥੋੜ੍ਹੀ ਦੇਰ ਨੂੰ ਚੱਲਾਂਗੇ, ਸਿੰਮੀ ਨੇ ਅੰਦਰ ਆਉਂਦਿਆਂ ਆਖਿਆ। ਮੈਂ ਬਿੱਲੂ ਨੂੰ ਫੋਨ ਕੀਤਾ ਸੀ, ਮੈਂ ਆ ਰਿਹਾ, ਗੁਰਦੁਆਰੇ ਸ਼ਾਮ ਨੂੰ ਚੱਲਾਂਗੇ, ਬਿਕਰਮ ਨੇ ਜਵਾਬ ਦਿੱਤਾ। ਬੇਜੀ ਤਾਂ ਹੁਣੇ ਜਾਣਗੇ, ਜੇ ਤੂੰ ਬਿੱਲੂ ਹੋਰਾਂ ਵੱਲ ਜਾਣਾ ਤਾਂ ਗੁਰਦੁਆਰੇ ਕਿਸੇ ਦਿਨ ਫਿਰ ਸਹੀ, ਸਿੰਮੀ ਬੋਲੀ। ਬੇਜੀ ਦੁੱਧ ਦਾ ਗਲਾਸ ਅਤੇ 2 ਉਬਲੇ ਅੰਡੇ ਆਪ ਲਈ ਲਿਆ ਰਹੇ ਸਨ। ਬੇਜੀ ਭੁੱਖ ਨਹੀਂ, ਬੋਨਵਿਟਾ ਵਾਲਾ ਦੁੱਧ ਪਕੜਦਿਆਂ ਅਤੇ ਅੰਡੇ ਮੋੜਦਿਆਂ, ਬਿਕਰਮ ਨੇ ਆਖਿਆ। ਚੰਗਾ ਫਿਰ ਇੱਕ ਖਾ ਲੈ, ਬੇਜੀ ਨੇ ਜ਼ੋਰ ਦਿੱਤਾ। ਬਿਕਰਮ ਨੇ ਇੱਕ ਅੰਡਾ ਚੁੱਕ ਲਿਆ ਪਰ ਨਾਲ ਹੀ ਉਹਦੀਆਂ ਪਤਾ ਨਹੀਂ ਕਿਉਂ ਅੱਖਾਂ ਭਰ ਆਈਆਂ।
ਪਾਣੀ ਵਿੱਚੇ ਵਿੱਚ ਮੋੜ ਕੇ ਉਹਨੇ ਇੱਕ ਅੰਡਾ ਵੀ ਖਾ ਲਿਆ ਅਤੇ ਦੁੱਧ ਵੀ ਪੀ ਲਿਆ। ਗੱਡੀ ਲੈ ਜਾ, ਬਾਹਰ ਨੂੰ ਜਾਂਦੇ ਨੂੰ ਸਰਦਾਰ ਨੇ ਆਖਿਆ। ਥੈਂਕਸ ਬੜੇ ਪਾਪਾ, ਆਖਦਾ ਬਿਕਰਮ ਬਾਹਰ ਲੰਘ ਗਿਆ। ਬਹੂ ਨੇ ਬਿਕਰਮ ਨੂੰ ਇੱਥੇ ਰੱਖਣਾ ਨਹੀਂ, ਸਰਦਾਰਨੀ ਨੇ ਚਿੰਤਾਤੁਰ ਹੋ ਕੇ ਸਰਦਾਰ ਨੂੰ ਆਖਿਆ। ਸਰਦਾਰ ਕੁਝ ਨਹੀਂ ਬੋਲਿਆ। ਕਮਲੀ ਇਹ ਨਹੀਂ ਜਾਣਦੀ ਕਿ ਰੱਬ ਨੇ ਪਲਿਆ ਪਲਾਇਆ ਪੁੱਤਰ ਭੇਜ ਦਿੱਤਾ। ਕੱਲ੍ਹ ਨੂੰ ਉਹਦੀ ਧੀ ਦੀ ਬਾਂਹ ਬਣੂੰਗਾ, ਉਹਦਾ ਪਿੱਛਾ ਪੂਰੂਗਾ, ਸਰਦਾਰਨੀ ਨੇ ਜਿਵੇਂ ਆਪਣੇ ਆਪ ਨਾਲ ਗੱਲ ਕੀਤੀ। ਉਹਨੂੰ ਪੱਛਮੀ ਲੋਕਾਂ ਉੱਤੇ ਇਤਬਾਰ ਨਹੀਂ, ਸਰਦਾਰ ਨੇ ਦੱਸਿਆ। ਪੱਛਮੀ ਹੁੰਦਾ ਤਾਂ ਆਪਣੇ ਘਰਦਿਆਂ ਨੂੰ ਟੋਲਦਾ, ਐਡੀ ਦੂਰ ਤੁਰ ਆਉਂਦਾ? ਮੈਨੂੰ ਉਹਦੀਆਂ ਸਭ ਆਦਤਾਂ ਕਰਮਿੰਦਰ ਵਰਗੀਆਂ ਲੱਗਦੀਆਂ ਨੇ। ਕੀ ਕਰੀਏ ਫਿਰ, ਸਰਦਾਰ ਨੇ ਜ਼ਰਾ ਦਮ ਲੈ ਕੇ ਆਖਿਆ। ਸਾਫ਼ ਆਖਦੇ, ਇਹ ਵੀ ਘਰ ਦਾ ਪੁੱਤ ਹੈ, ਇਹ ਤਾਂ ਉਹ ਵੀ ਜਾਣਦੀ ਹੈ। ਇਸ ਗੱਲੋਂ ਵੀ ਉਹ ਸੱਚੀ ਹੈ ਕਿ ਕਰਮਿੰਦਰ ਨੇ ਆਖਿਆ ਸੀ ਇਹ ਗੱਲ ਕੋਈ ਨਹੀਂ ਜਾਣੇਗਾ। ਕਰਮਿੰਦਰ ਦੀ ਵਿਲ ਅਨੁਸਾਰ ਉਹ ਤਾਂ ਸਿੰਮੀ ਹੀ ਸਭ ਕਾਸੀ ਦੀਆਂ ਮਾਲਕ ਹਨ। ਜੇ ਇਹ ਹਿੱਸਾ ਹੀ ਨਹੀਂ ਵੰਡਾ ਸਕਦਾ ਫਿਰ ਕੀ ਰੌਲਾ ਹੈ? ਰੌਲਾ ਇਹ ਹੈ ਕਿ ਜਿੱਥੇ ਸਿੰਮੀ ਦੇ ਰਿਸ਼ਤੇ ਦੀ ਗੱਲ ਚੱਲ ਰਹੀ ਹੈ, ਉਹ ਕੀ ਸੋਚਣਗੇ ਕਿ ਬਿਕਰਮ ਨੂੰ ਜਾਇਦਾਦ ਦਾ ਹਿੱਸੇਦਾਰ ਮੰਨ ਕੇ ਉਹ ਸ਼ਾਇਦ ਕਿਸੇ ਹੋਰ ਬਹਾਨੇ ਰਿਸ਼ਤੇ ਤੋਂ ਹੀ ਇਨਕਾਰ ਕਰ ਦੇਣ? ਤੁਹਾਡਾ ਖਿਆਲ ਹੈ ਸਫ਼ੀ ਪੁਰੀਏ ਜਾਇਦਾਦ ਕਰਕੇ ਗੱਲਬਾਤ ਚਲਾ ਰਹੇ ਨੇ? ਕੋਈ ਆਖੇ ਭਾਵੇਂ ਨਾ, ਕਿਸੇ ਸਰਦਾਰ ਦੀ ਇਕੱਲੀ ਧੀ ਹੋਣਾ ਅਗਲਿਆਂ ਨੂੰ ਬਹੁਤ ਫਰਕ ਪਾਉਂਦਾ ਹੈ। ਇਹੋ ਜਿਹੇ ਘਰ ਫਿਰ ਰਿਸ਼ਤਾ ਕਾਹਦੇ ਲਈ ਕਰਨਾ? ਅੱਜ ਦੇ ਜ਼ਮਾਨੇ 'ਚ ਸਭ ਘਰ ਹੀ ਇਹੋ ਜਿਹੇ ਮਿਲਣਗੇ। ਜੇ ਇਹੀ ਗੱਲ ਹੈ ਤਾਂ ਅਗਲੇ ਨੂੰ ਦੱਸ ਦਿਓ ਵੀ ਸਭ ਕੁਝ ਸਿੰਮੀ ਦਾ ਹੀ ਹੈ। ਸੁਖਜੀਤ ਅਨੁਸਾਰ ਕਰਮਿੰਦਰ ਨੂੰ ਉਹਨਾਂ ਲੋਕਾਂ ਦੀਆਂ ਨਜ਼ਰਾਂ 'ਚ ਇਹ ਗੱਲ ਵੀ ਹੌਲਿਆਂ ਪਾਉਂਦੀ ਹੈ ਕਿ ਉਹਨੇ ਉੱਧਰ ਕਿਸੇ ਮੇਮ ਨਾਲ ਵਿਆਹ ਕੀਤਾ ਹੋਇਆ ਸੀ, ਅਤੇ ਕਰਮਿੰਦਰ ਤੋਂ ਵੱਧ ਉਹ ਆਪ ਹੌਲੀ ਪੈ ਗਈ ਮਹਿਸੂਸ ਕਰਦੀ ਹੈ, ਸਰਦਾਰ ਨੇ ਸਮਝਾਇਆ। ਪਰ ਇਸ ਸਭ ਕਾਸੇ ਵਿੱਚ ਉਸ ਵਿਚਾਰੇ ਬਿਕਰਮ ਦਾ ਕੀ ਕਸੂਰ ਹੈ? ਸਰਦਾਰਨੀ ਪੁੱਛ ਰਹੀ ਸੀ। ਉਹਦਾ ਕਸੂਰ ਇਹ ਹੈ ਕਿ ਉਹਨੇ ਗਲਤ ਮਾਪੇ ਚੁਣ ਲਏ, ਨਹੀਂ ਤਾਂ ਉਹ ਲੜਕੀ ਕਰਮਿੰਦਰ ਦੇ ਮਗਰੋਂ ਸਿਰਫ ਬਿਕਰਮ ਲਈ ਕਿਉਂ ਨਹੀਂ ਸੀ ਜੀ ਸਕਦੀ? ਤੁਸੀਂ ਤਾਂ ਉਲਟੀਆਂ ਗੱਲਾਂ ਕਰਦੇ ਹੋ, ਬਿਕਰਮ ਦੇ ਕੀ ਵੱਸ ਸੀ ਮਾਪੇ ਚੁਣਨਾ? ਬਿਕਰਮ ਦੇ ਪਿਛਲੇ ਕਰਮਾਂ ਦਾ ਹੀ ਫਲ ਹੋਏਗਾ ਕਿ ਉਹਨੂੰ ਅਜਿਹੇ ਮਾਪੇ ਮਿਲੇ ਜਿਹੜੇ ਸੁੱਖ ਦੇਣ ਦੀ ਥਾਂ ਦੁੱਖ ਦੇ ਕੇ ਚਲੇ ਗਏ। ਸਰਦਾਰ ਨੇ ਜਦੋਂ ਉਦਾਸ ਹੋ ਕੇ ਆਖਿਆ, ਸਰਦਾਰਨੀ ਅੱਗੋਂ ਕੁਝ ਨਾ ਬੋਲੀ। ਬੇਜੀ ਗੁਰਦੁਆਰੇ ਨਹੀਂ ਚੱਲਣਾ? ਸਿੰਮੀ ਨੇ ਅੰਦਰ ਆਉਂਦਿਆਂ ਪੁੱਛਿਆ। ਅੱਜ ਪੂਰਨਮਾਸ਼ੀ ਹੈ, ਮੈਨੂੰ ਤਾਂ ਭੁੱਲ ਹੀ ਗਿਆ ਸੀ। ਚੱਲਦੇ ਹਾਂ, ਰਿਕਸ਼ਾ 'ਤੇ ਜਾਣਾ ਪਏਗਾ, ਗੱਡੀ ਤਾਂ ਬਿਕਰਮ ਲੈ ਗਿਆ, ਅਤੇ ਜੀਪ? ਉਸ 'ਤੇ ਬੜੇ ਪਾਪਾ ਨੇ ਫਾਰਮ 'ਤੇ ਜਾਣਾ ਹੋਏਗਾ। ਨਹੀਂ, ਫਾਰਮ 'ਤੇ ਜਾਣ ਦਾ ਮੇਰਾ ਮਨ ਨਹੀਂ, ਤੁਸੀਂ ਜੀਪ ਲੈ ਜਾਓ, ਸਰਦਾਰ ਨੇ ਉਹਨਾਂ ਨੂੰ ਦੱਸਿਆ। ਮੈਂ ਬਿਕਰਮ ਨੂੰ ਆਖਿਆ ਸੀ ਤੂੰ ਵੀ ਚੱਲੀ, ਦੱਸਿਆ ਸੀ ਉੱਥੇ ਸੱਚੇ ਮਨ ਨਾਲ ਬੰਦਾ ਅਰਦਾਸ ਕਰਕੇ ਜੋ ਵੀ ਮੰਗ ਮੰਗਦਾ ਪੂਰੀ ਹੋ ਜਾਂਦੀ ਹੈ। ਪਰ ਉਹਨੇ ਦੋਸਤ ਦੇ ਜਾਣਾ ਸੀ, ਰਸਤੇ ਵਿੱਚ ਸੀਮਾ ਨੇ ਦਾਦੀ ਨੂੰ ਦੱਸਿਆ। ਤੁਸੀਂ ਵੀ ਬੇਜੀ ਸੁੱਖ ਲੈਣਾ ਸੀ ਕੁਛ? ਕੁਛ ਚਿਰ ਅਟਕ ਕੇ ਸੀਮਾ ਨੇ ਆਖਿਆ। ਪੂਰਨਮਾਸ਼ੀ ਦਾ ਕਰਮਿੰਦਰ ਦਾ ਜਨਮ ਸੀ, ਹਰੇਕ ਪੂਰਨਮਾਸ਼ੀ ਮੈਂ ਆਖਦੀ ਸਰਦਾਰਨੀ ਦਾ ਮਨ ਭਰ ਆਇਆ। ਬੇਜੀ? ਹਾਂ ਬੇਜੀ, ਬਿਕਰਮ ਨੂੰ ਇੱਥੇ ਰੱਖ ਲਓ, ਉਹ ਘਰ ਵਿੱਚ ਹੈ ਤਾਂ ਬਹੁਤ ਚੰਗਾ ਲੱਗਦਾ, ਜੇ ਤੁਸੀਂ ਰੋਕੋਗੇ ਨਹੀਂ ਉਹ ਵਾਪਸ ਚਲਿਆ ਜਾਊਗਾ, ਸਿੰਮੀ ਨੇ ਜਦੋਂ ਆਖਿਆ। ਸਰਦਾਰਨੀ ਸੋਚਾਂ ਜਿਹੀਆਂ ਵਿੱਚ ਖੋ ਗਈ।